गुड आफ्टरनून प्यारे बच्चों, असी अमृतसर गए सी, जलियांवाला बाग देखिया असी, उत्थे असी श्री हरिमंदर साहब भी गए, उस तो बाद असी बाघा बार्डर के उत्ते भी असी पहुँचे। ये सारा जिहड़ा प्रोसैस सी साडा जिहड़ा टूर सी एजुकेशनल टूर उहदे तहत होया, उहदे विच असी पहला ही डिसाइड किया कि असी एक क्यूज कंपीटिशन करना है, और क्यूज कंपीटिशन जिहड़ा है असी अज क्यूज कंपीटिशन का जिवें तुसी देख ही रहे हो, असी पहला राउंड करन जा रहे हैं एलीमीनेशन राउंड। मैं एलीमीनेशन राउंड के बारे दस दिना की है। असी चाहते हैं कि असी 10 तो लैके 12 तक बच्चे जिहड़े वो सिलेक्ट करने ने फाइनल राउंड वास्ते, 10 तो लैके 12। लेकिन साडे कोल जिहड़ियां एप्लीकेशन आई हैं, जिहड़ी रजिस्ट्रेशन हुई बच्चों की, असी गूगल फॉर्म के थ्रू उन्हां दी रजिस्ट्रेशन की बच्चों की। तुसी गूगल फॉर्म के थ्रू अपनी अपनी रजिस्ट्रेशन कर ली। असी किसी बच्चे नूं भी नाराज़ नहीं करना चाहते, असी चाहते हैं कि सारे बच्चे हिस्सा लैन, और जिहड़े टॉप साढ़े 10 जां 12 बच्चे होणगे उन्हां दा फिर असी दूसरा राउंड करावांगे। पहले राउंड की मैं तुहानूं जिहड़ी कार्रवाई है उहदे वास्ते साढ़े सामने दो जजेस बैठे ने, मैडम नरेंद्र कौर जी ते मैडम भुपिंदर कौर जी, ते ओ सारा जिहड़ा जजमेंट है उन्हां कोल रहेगा। तरीका तुहानूं मैं दस दिना, मैं तुहाडा सारिआं दा वट्सएप ग्रुप बनाया होया एक, उस वट्सएप ग्रुप दे विच तुहानूं प्रश्न आएगा, ऑप्शनस आणगीआं ए बी सी डी, तुसीं उन्हां दे विचों जिहड़ी राइट ऑप्शन है वह लिख के सेंड करनी है मैडम दे नंबर ते, जिहड़ा कि मैं तुहानूं पहलां तों फीड करवा दित्ता है। उहदे बाद मैडम देख लैणगे कि पहला किहदा नंबर आंदा है, दूसरा नंबर दे उत्ते किहदा मैसेज आया, तीसरा नंबर ते किहदा मैसेज आया। कहण दा भाव इह हो गया कि तुहाडा जिहड़ा जवाब है वह गलत भी नहीं होना चाहिए ते छेती भी होना चाहिए। जिहड़े बच्चे छेती जवाब देणगे उहनां दे जिहड़े नंबर ने वह वध आणगे, जिहड़े लेट जवाब देणगे उस हिसाब नाल उहनां दे नंबर घट आणगे, ते लास्ट दे विच साडे टोटल 5 सवालों के लास्ट के जोड़ा जोड़ होएगा वो तुहाडा रिजल्ट होएगा। तुहाडे विचों कोई भी बच्चा इदां दा नहीं जिहड़ा कमजोर है पढ़न च, जां जिहने तैयारी नहीं की, तैयारी सारे ने की है, लेकिन किसी ने तो 12वें नंबर पर आना ही है ना, किसी ने पहले नंबर पर आना, किसी ने लास्ट वाले नंबर पर भी आना ही है। तुसीं इहदे विच निराश नहीं होना, इहदे विच कोई गल नहीं है। पार्टीसपेशन बड़ी इंपोर्टेंट है, फस्ट आना सैकेंड आना वो बाद दी गल है, ठीक है जी। तो मैं लगता कि प्रोग्राम शुरू करन तो पहला असी एक बारी सारे ताड़ी मार दो एक बारी। मैं तुहानूं प्रश्न सेंड कर रहा, ध्यान देना, अपने अपने फोन पर ध्यान रखना। जिहदा जवाब पहला आएगा वो नंबर ज़्यादा आएंगे, जिहदा जवाब लेट आएगा वो नंबर घट आएंगे। पहला प्रश्न लो जी आ गया, इहदियां चार ऑप्शन ने, वो तुसी जवाब मैडम दे नंबर दे उत्ते सेंड कर देना है। जिहदा जवाब पहला सेंड होएगा उहदे नंबर वध होणगे, जिहदा मगरों होएगा उहदे नंबर घट होणगे, जिहदा गलत होएगा उहदा असी कंसीडर नहीं करांगे। वेरी गुड, आई थिंक तुहानूं अद्धे क मिंट का समा चाहिए, ज़्यादा समा की लोड़ नहीं है, क्योंकि जे तुहानूं आंदा तां, जे नहीं आंदा तां भी अद्धा मिंट है। गुड, शाबाश, मैडम उन्हां दे फोन की आवाज़ आ रही है जिहड़ी दस रही है कि तुसीं मैसेज कर रहे हो। ठीक है, एक दूसरे वाल असी देखना नहीं है, अपना अपना करना है। सारे ने करता, कोई रह गया? ठीक है मैडम जी, असी जे नोट कर लिए फिर, है ना।
ਇਹਦਾ ਆਨਸਰ ਹੈਗਾ ਬੀ। ਜਿਹਦਾ ਜਿਹਦਾ ਬੀ ਹੈ, ਜ਼ਿਆਦਾ ਬੱਚਿਆਂ ਨੇ ਬੀ ਲਿਖਿਆ ਹੋਏਗਾ। ਮੈਂ ਕਲੀਅਰ ਵੀ ਕਰ ਦਿੰਦਾ ਵੀ ਪ੍ਰਸ਼ਨ ਕੀ ਸੀ, ਹੁਣ ਮੈਂ ਦੱਸ ਦਿੰਦਾ। ਪ੍ਰਸ਼ਨ ਇਹ ਸੀ ਕਿ ਜਲਿਆਂਵਾਲੇ ਬਾਗ ਜਿਹੜਾ ਹੱਤਿਆਕਾਂਡ ਹੈ ਉਹ ਕਦੋਂ ਹੋਇਆ ਸੀ। ਆਪਸ਼ਨ ਸੀ 13 ਅਪ੍ਰੈਲ 1909 ਏ, ਬੀ ਆਪਸ਼ਨ ਸੀ 13 ਅਪ੍ਰੈਲ 1919, ਸੀ ਆਪਸ਼ਨ ਸੀ 13 ਅਪ੍ਰੈਲ 1929, ਅਤੇ ਡੀ ਆਪਸ਼ਨ ਸੀ 13 ਅਪ੍ਰੈਲ 1939। ਤੁਹਾਡੇ ਜਵਾਬ ਰਿਕਾਰਡ ਹੋ ਚੁੱਕੇ ਹਨ। ਮੈਡਮ ਹੋਣੀ ਵਿਦ ਇਨ ਮਿਨਟ 2 ਮਿੰਟ ਦੇ ਅੰਦਰ ਅੰਦਰ ਸਾਰਾ ਡਾਟਾ ਜਿਹੜਾ ਉਹਨਾਂ ਨੇ ਕਲੈਕਟ ਕਰ ਲੈਣਾ, ਉਹਨਾਂ ਨੇ ਲਿਖ ਲੈਣਾ, ਅਤੇ ਉਹਦੇ ਬਾਅਦ ਦੂਸਰਾ ਪ੍ਰਸ਼ਨ ਤੁਹਾਨੂੰ ਆਏਗਾ। ਤਿਆਰ ਹੋ ਜਜ਼ਸ? ਤਿਆਰ ਨੇ ਸਾਡੇ? 1 2 3 ਆ ਗਿਆ, ਪਹਿਲਾ ਮੈਸੇਜ ਆ ਗਿਆ, ਦੂਸਰਾ ਆ ਗਿਆ, ਤੀਸਰਾ ਆ ਗਿਆ, ਚੌਥਾ, ਪੰਜਵਾਂ, ਸਾਰਿਆਂ ਦੇ ਆ ਗਏ? ਅੱਜ ਨਹੀਂ ਆਏ ਸਾਰਿਆਂ ਦੇ? ਸਾਰਿਆਂ ਦੇ ਨਹੀਂ ਅਜੇ ਆਏ? ਆਏ ਕਦੇ ਅਜੇ? ਵੈਰੀ ਗੁੱਡ, ਸ਼ਾਬਾਸ਼, ਕਰੋ ਕਰੋ ਜਲਦੀ ਜਲਦੀ ਮੈਸੇਜ। ਰੋਹਿਤ ਕਰਤਾ ਬੇਟਾ, ਵੈਰੀ ਗੁੱਡ। ਗੁਰਲੀਨ, ਗੁੱਡ। ਔਖਾ ਸੀ ਸਵਾਲ, ਸੌਖਾ ਸੀ? ਅਗਰ ਸਾਰਿਆਂ ਨੇ ਕਰ ਦਿੱਤੇ ਹੋਣ ਤਾਂ ਮੈਂ ਐਕਸਪਲੇਨ ਕਰ ਦਿਆਂ। ਲਾਸਟ ਦੇਖੋ ਕੀ ਹੈ, 029 ਕਿਹਦਾ? ਠੀਕ ਹੈ, ਸੁਣੋ ਜੀ, ਪ੍ਰਸ਼ਨ ਇਹ ਸੀ ਕਿ ਅੰਗਰੇਜ਼ੀ ਸਰਕਾਰ ਨੇ ਕਿਸ ਨੂੰ ਗ੍ਰਿਫਤਾਰ ਕੀਤਾ ਸੀ ਜਿਸ ਕਰਕੇ ਸਿੱਖ ਭੜਕੇ ਸਨ? ਜਵਾਬ ਹੈਗਾ ਡਾਕਟਰ ਸਤਪਾਲ, ਸੈਫੂਦੀਨ ਕਿਚਲੂ, ਉਪਰੋਕਤ ਦੋਵੇਂ, ਅਤੇ ਡੀ ਆਪਸ਼ਨ ਸੀ ਇਹਨਾਂ ਵਿੱਚੋਂ ਕੋਈ ਨਹੀਂ। ਇਹਦਾ ਜਵਾਬ ਜਿਹੜਾ ਸਹੀ ਸੀ ਉਹ ਸੀ ਸੀ, ਉਪਰੋਕਤ ਦੋਵੇਂ। ਤੀਸਰਾ ਕੁਐਸਚਨ ਆ ਰਿਹਾ ਹੈ ਤੁਹਾਡੀ ਸਕਰੀਨ 'ਤੇ, ਤਿਆਰ ਹੋ? 1 2 3 ਸ਼ਾਬਾਸ਼, ਆਉਣ ਲੱਗ ਪਏ ਜਵਾਬ, ਵੈਰੀ ਗੁੱਡ। ਜਿੰਨਾ ਫਾਸਟ ਜਵਾਬ ਦੇਗਾ ਉਨੇ ਨੰਬਰ ਵੱਧ ਮਿਲਣਗੇ, ਲੇਕਿਨ ਗਲਤ ਨਹੀਂ ਦੇਣਾ। ਗਲਤ ਦਾ ਤਾਂ 0 ਨੰਬਰ ਮਿਲਣਾ। ਹੋ ਗਿਆ? ਅੱਜ ਕਰੇ ਕਰਦੇ ਬੱਚੇ, ਹੋ ਗਿਆ, ਗੁੱਡ, ਸ਼ਾਬਾਸ਼। ਹੁਣ ਇਹਦਾ ਆਨਸਰ ਨੋਟ ਕਰ ਲਓ ਸਾਰੇ ਬੱਚੇ। ਪ੍ਰਸ਼ਨ ਸੀ ਜਲਿਆਂਵਾਲੇ ਬਾਗ ਦੇ ਸਾਕੇ ਦੌਰਾਨ ਪੰਜਾਬ ਦਾ ਗਵਰਨਰ ਕੌਣ ਸੀ? ਜਦੋਂ 1919 ਦੇ ਵਿੱਚ ਸਾਕਾ ਹੋਇਆ ਉਦੋਂ ਪੰਜਾਬ ਦਾ ਗਵਰਨਰ ਕੌਣ ਸੀ? ਇਹਦਾ ਆਪਸ਼ਨ ਹੈਗੀਆਂ ਏ ਰੈਜੀਨਲਡ ਡਾਇਰ, ਮਾਈਕਲ ਓਡਵਾਇਰ, ਲੂਇਸ ਡੇਨ, ਅਤੇ ਇਹਨਾਂ ਵਿੱਚੋਂ ਕੋਈ ਨਹੀਂ। ਔਰ ਇਹਦਾ ਸਹੀ ਜਵਾਬ ਹੈ ਬੀ, ਮਾਈਕਲ ਓਡਵਾਇਰ। ਰੈਡੀ? 1 2 3 ਸਾਰਿਆਂ ਦਾ ਹੋ ਗਿਆ। ਪ੍ਰਸ਼ਨ ਸੀ ਕਿ ਜਲਿਆਂਵਾਲੇ ਬਾਗ ਦੇ ਵਿੱਚ ਨਿਹੱਥੇ ਭਾਰਤੀਆਂ 'ਤੇ ਗੋਲੀ ਚਲਾਉਣ ਦਾ ਹੁਕਮ ਕਿਸਨੇ ਦਿੱਤਾ? ਆਪਸ਼ਨ ਹੈਗੀ ਨੰਬਰ ਏ, ਬੋਲਣਾ ਨਹੀਂ ਹੈ ਤੁਸੀਂ, ਸੁਣਨਾ ਹੈ ਸਿਰਫ, ਮਾਈਕਲ ਓਡਵਾਇਰ, ਲੂਇਸ ਡੇਨ,
सी हैगा जनरल रेजिनल्ड डायर ते ऑप्शन डी हैगी है इन्हां विचों कोई नहीं और इहदा सही जवाब है ऑप्शन सी। लास्ट सवाल आ गया जी साडा, आर यू रेडी? वन टू थ्री, हो गया सर इहदा? कुछ रह गए बच्चे पिछे, शाबाश सारे हो गया। सुन लो की सी सवाल, की सी सवाल सी कि शहीद उधम सिंह जी जेडे कि जलियांवाले बाग की घटना के नाल बिल्कुल उन्हों का संबंध हैगा, उन्हों का जन्म कित्थे होया? ए सी सुनाम, बी सी खटकड़ कलां, सी जलंधर ते डी सी लुधियाना। और इहदा सही जवाब है ऑप्शन ए सुनाम। लो जी अज दा जिहड़ा साडा क्विज सी ओह आपां इत्थे ही खत्म करना है। चंगा महसूस कर रहे हो? मतलब ठीक है, पर एक क्वेश्चन गलत हो गया। तैनूं लग्गिया कि गलत हो गया? हां जी, एक क्वेश्चन अगर किसी दा गलत हो जांदा है ते मैनूं लगदा है काफी पिछे चला जाएगा। हां जी, चलो कोई गल नहीं, होप फॉर द बेस्ट। हो सकदा है कि ਸਾਰਿਆਂ ਦੇ ਇੱਕ ਇੱਕ ਗਲਤ ਹੋ ਗਿਆ ਹੋਏ ਅਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਡਾ ਜਿਹੜਾ ਰਿਜ਼ਲਟ ਹੈ ਉਹ ਵਧੀਆ ਆਏਗਾ। ਥੈਂਕ ਯੂ ਸਰ। ਓਕੇ, ਤੁਹਾਨੂੰ ਕੀ ਲੱਗ ਰਿਹਾ? ਬਹੁਤ ਵਧੀਆ ਲੱਗ ਰਿਹਾ। ਅੱਛਾ ਲੱਗ ਰਿਹਾ? ਹਾਂਜੀ। ਤੁਹਾਨੂੰ ਸਭ ਤੋਂ ਅੱਛੀ ਚੀਜ਼ ਕਿਹੜੀ ਲੱਗ ਰਹੀ ਹੈ ਇੱਥੇ? ਸਰ ਕੀ ਨਾ ਜਿਹੜੀ ਕੁਐਸਚਨ ਸੀ ਕਿ ਸਾਡੇ ਨਾਲ ਇਹਦੀ ਨੌਲੇਜ ਮਤਲਬ ਇੰਪਰੂਵਮੈਂਟ ਹੁੰਦੀ ਹੈ, ਨਾਲੇ ਵਧੀਆ ਅਤੇ ਥੋੜ੍ਹਾ ਸਿੱਖਣ ਨੂੰ ਵੀ ਮਿਲਿਆ ਵਾ। ਠੀਕ ਹੈ। ਇੱਕ ਅਸੀਂ ਨਵਾਂ ਉਪਰਾਲਾ ਕੀਤਾ ਕਿ ਅਸੀਂ ਥੋੜ੍ਹਾ ਟੈਕਨੋਲੋਜੀ ਦੇ ਨਾਲ ਜੋੜਿਆ, ਅਸੀਂ ਆਪਣੇ ਫਿਊਚਰ ਦੇ ਵਿੱਚ ਅਸੀਂ ਇਸ ਤਰ੍ਹਾਂ ਵੀ ਕਰ ਸਕਦੇ ਹਾਂ ਕਿ ਅਸੀਂ ਆਪਣੇ ਘਰ ਬੈਠ ਕੇ ਵੀ ਇਹ ਕੰਪੀਟੀਸ਼ਨ ਕਰ ਸਕਦੇ ਹਾਂ। ਸਰ ਇਹ ਜਿੰਨਾ ਵੀ ਪ੍ਰੋਗਰਾਮ ਸੀ ਸਾਡਾ ਕਿਊਜ਼ ਕੰਪੀਟੀਸ਼ਨ ਦਾ ਇਲੀਮੀਨੇਸ਼ਨ ਰਾਊਂਡ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਬਹੁਤ ਵਧੀਆ ਐਫਰਟ ਹੈ ਕਿ ਜਿਹੜਾ ਐਜੂਕੇਸ਼ਨਲ ਟੂਰ ਜਿਹੜਾ ਅਸੀਂ ਪਿਛਲੇ ਦਿਨਾਂ ਵਿੱਚ ਅੰਮ੍ਰਿਤਸਰ ਵਿਖੇ ਕੀਤਾ ਸੀ, ਉਹਦੇ ਸੰਬੰਧ ਵਿੱਚ ਜੋ ਕੁਐਸਚਨੇਅਰ ਬਣਾਇਆ ਸੀਗਾ, ਬੱਚਿਆਂ ਦਾ ਕਾਫੀ ਇੰਟਰਸਟ ਸੀ ਇਹਦੇ ਵਿੱਚ, ਵਿਦਿਆਰਥੀਆਂ ਦਾ, ਔਰ ਕਾਫੀ ਬੱਚਿਆਂ ਨੇ ਇਹਨੂੰ ਪਾਰਟੀਸਪੇਟ ਕੀਤਾ ਔਰ ਬਹੁਤ ਵਧੀਆ ਇਹ ਮੋਟੀਵੇਸ਼ਨਲ ਜਿਹੜੇ ਹੈਗੇ ਆ ਮੋਟੀਵੇਸ਼ਨਲ ਤਰੀਕਾ ਅਪਣਾਉਂਦੇ ਆ ਬੱਚਿਆਂ ਦੇ ਵਾਸਤੇ ਇੱਕ ਇੰਟਰਸਟ ਕ੍ਰੀਏਟ ਕਰਨ ਵਾਸਤੇ। ਤੋ ਮੈਨੂੰ ਬੜੀ ਖੁਸ਼ੀ ਹੈ ਕਿ ਸਾਰੇ ਬੱਚਿਆਂ ਵੱਧ ਚੜ੍ਹ ਕੇ ਅੱਜ ਦੇ ਕਿਊਜ਼ ਕੰਪੀਟੀਸ਼ਨ ਦੇ ਵਿੱਚ ਹਿੱਸਾ ਪਾਇਆ ਹੈ ਔਰ ਉਮੀਦ ਹੈ, ਅਪੀਲ ਹੈ ਕਿ ਇਸੇ ਤਰ੍ਹਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਬੱਚੇ ਵੱਧ ਚੜ੍ਹ ਕੇ ਹਰ ਕੰਪੀਟੀਸ਼ਨ ਦੇ ਵਿੱਚ, ਸੱਭਿਆਚਾਰਕ ਹੋਵੇ ਚਾਹੇ ਸਪੋਰਟਸ ਦਾ ਹੋਵੇ ਚਾਹੇ ਐਜੂਕੇਸ਼ਨਲ ਹੋਵੇ, ਉਹਦੇ ਵਿੱਚ ਵੱਧ ਤੋਂ ਵੱਧ ਆਪਣਾ ਯੋਗਦਾਨ ਪਾਉਂਦੇ ਚਲੇ ਜਾਣਗੇ। ਥੈਂਕ ਯੂ ਵੈਰੀ ਮੱਚ ਫਾਰ ਆਲ ਦਾ ਟੀਮ। ਥੈਂਕ ਯੂ ਸਰ। ਮੈਂ ਇਹਦੇ ਵਿੱਚ ਇੱਕ ਗੱਲ ਜੋੜਨਾ ਚਾਹਾਂਗਾ ਕਿ ਇਹ ਜਿਹੜਾ ਕੰਪੀਟੀਸ਼ਨ ਸੀ ਥੋੜ੍ਹਾ ਡਿਫਰੈਂਟ ਇਸ ਕਰਕੇ ਸੀ ਕਿ ਅਸੀਂ ਇਹਦੇ ਵਿੱਚ ਟੈਕਨੋਲੋਜੀ ਦਾ ਇਸਤੇਮਾਲ ਕੀਤਾ ਹੈ ਔਰ ਇਹ ਜਿਹੜਾ ਕੰਪੀਟੀਸ਼ਨ ਸੀ ਫਿਊਚਰ ਦੇ ਵਿੱਚ ਅਸੀਂ ਆਪਣੇ ਘਰ ਵਿੱਚ ਬੈਠ ਕੇ ਤੁਹਾਡੇ ਕੋਲੋਂ ਲੈ ਸਕਦੇ ਹਾਂ, ਤੁਸੀਂ ਆਪਣੇ ਘਰ ਵਿੱਚ ਬੈਠ ਕੇ ਆਪਣੇ ਕੁਐਸਚਨ ਜਿਹੜੇ ਨੇ ਉਹ ਸਬਮਿਟ ਕਰ ਸਕਦੇ ਹੋ ਅਤੇ ਰਿਜ਼ਲਟ ਕੱਢਿਆ ਜਾ ਸਕਦਾ। ਇੱਕ ਵਾਰ ਫਿਰ ਤੋਂ ਸਾਰੀ ਟੀਮ ਨੂੰ ਜਿਨ੍ਹਾਂ ਜਿਨ੍ਹਾਂ ਨੇ ਵੀ ਇਸ ਕੰਪੀਟੀਸ਼ਨ ਦੇ ਵਿੱਚ ਹਿੱਸਾ ਲਿਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਖਾਸ ਕਰਕੇ ਪ੍ਰਿੰਸੀਪਲ ਸਰ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇਸ ਕੰਪੀਟੀਸ਼ਨ ਨੂੰ ਕਰਵਾਉਣ ਦੇ ਲਈ ਜਿਹੜੇ ਸਾਧਨ ਸੀ ਉਹ ਮੁਹੱਈਆ ਕਰਾਏ, ਅਤੇ ਮੇਰੇ ਨਾਲ ਵਰਿੰਦਰ ਜੀ ਹਨ ਜਿਨ੍ਹਾਂ ਨੇ ਪ੍ਰਸ਼ਨ ਉੱਤਰ ਤਿਆਰ ਕੀਤੇ ਹਨ, ਵੀਡੀਓਗ੍ਰਾਫੀ ਦਾ ਜਿਹੜਾ ਕੰਮ ਸੀ ਉਹ ਸੁਰਿੰਦਰ ਜੀ ਹੋਣਾ ਦਾ ਸੀ, ਅਤੇ ਮੈਡਮ ਹੋਣੀ ਸਦਾ ਸਾਡੇ ਨਾਲ ਹੀ ਹੁੰਦੇ ਨੇ ਨਰਿੰਦਰ ਮੈਡਮ ਜੀ ਨਾਲ ਭੁਪਿੰਦਰ ਮੈਡਮ ਜੀ, ਇਹਨਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਜਿਹੜਾ ਹਿੱਸਾ ਦਿੱਤਾ ਅਸੀਂ ਉਹਦਾ ਮਤਲਬ ਕਿ ਅਹਿਸਾਨ ਜਿਹੜਾ ਉਹ ਨਹੀਂ ਚੁਕਾ ਪਾਵਾਂਗੇ। ਸਾਰਿਆਂ ਦਾ ਇੱਕ ਵਾਰ ਫਿਰ ਤੋਂ ਥੈਂਕ ਯੂ।